बख्शिश करें हम सतगुरु जी स्वर्ग महला पहला ओंकार दाता दान मरुरा हम हारे भिखारी वाहिगुरु जी तेरे चरणों के विच अरदास बेनती है कि मैं तेरे दर का भिखारी हाँ मंगता हाँ तू वड्डा दाता है और श्रेष्ठ मत का मालिक है दान देन लग्या देखता है कि दान लैण का अधिकारी है कि नहीं जिवें सियाने लोग देखते हैं कि यह जरा मंगता मंगने वास्ते आया है ये दान की ठीक वरतों ही करेगा कि नहीं करेगा अनजान बंदे जड़े हैं वो ठगे जाते हैं सियाने लोग विचार कर लेंगे ताई महाराज ने सानू दान देने लगिया अकल वरतना नहीं गया अकली पीछे दान की गल है ये वेख लेना है कि अधिकारी भी है कि नहीं इस दान का कितने जो कुछ मैं देन लगा इसमें गलत तो नहीं वरतेगा फिर दान देगा इसे ही तरह सारी सृष्टि के जिन्ने भी जीव हैं सारे ही भिखारियों वाग उस दाते के दर तो मंगते रहन पर वाहिगुरु परमेश्वर श्रेष्ठ मत का मालिक है वो देखता है कि मंग की रहा है गुरसिख सरबत्ता भला मंगे तो गुरु उसे वेले ही दात दे दिता है गुरसिख नाम मंगते मंगे तो उसे वेले ही दात दे देता गुरसिख अमृत वेला मंगे नितनेम की दात मंगे एक गुरु देने ज्ञान देर नहीं करे भला है पर जे गुरसिख कहे कि मेरे गुआढ़ी का बुरा हो जाए मैं जिथे मैं रहा हाँ उथे इस बंदे का बुरा हो जाए तो यह गल नहीं मानता सतगुर सबने का भला मनाएगा गुरु तो सारे का भला मना इस करके अरदास वाहिगुरु सुनता जरूर है लेकिन यह जरूर वेखता है कि अरदास करने वाला मंग की रहा है इतने की मंगया है मैं क्या मांगों की स्थिर ना रहा है सच्चे पाशाह मंगा की मैं मांगो पाठ करना है मांगो नहीं करना है मांगो का अर्थ होता है तुम मंगो मैं क्या मांगो मैं की मंगा तेरे दर तो किस थिर ना रहा है कोई भी चीज थिर रहने वाली नहीं है असि की मंगते हैं सच्चे पातशाह मेरा घर बन जाए परिवार होवे बाल बच्चे होन सुख दे साधन होन ये आप सारे ही मंगते हैं पर इन्हां विच कोई भी चीज नाल निभण वाली नहीं थिर नहीं है सो इस करके महाराज कहते कि जिड़ी जी थिर नहीं रहनी तेरे नाल निभणी नहीं है उन्हों तो मंगी जा रहे हैं क्यों नहीं वो चीज मंगता जी तेरे नाल निभ जाए जय मात पिता सतगीत ना भाई मन का नाम तेरा संग सहाय नाम ने नाल निभना है नाम तो मंगता ही नहीं सो इतने नाम की दात मंगी है तीजे नाम प्यारी जी नाम की दात बख्शो नाम नाल प्यार भी बख्शो नाम की दात तो मिल जाएगी गुरु बख्श देता है जे मंगे गुरसिख पर नाम के नाल प्यार फिर नाम का जाप ये सारिया गल
ਇਹ ਵੀ ਗੁਰੂ ਦੇ ਕੋਲ ਮੰਗਣੀਆਂ ਪੈਂਦੀਆਂ ਰਹਾ ਮਤ ਪਿਆਰ ਆਕਾਸ਼ ਦਿਖਾਇਓ ਪਰ ਸਤਿਗੁਰ ਕਿਰਪਾ ਧਾਰੀ ਮਤ ਇਹ ਮਾਤ ਲੋਕ ਨੂੰ ਕਿਹਾ ਹੈ ਇਹ ਧਰਤੀ ਜਿਹੜੀ ਹੈ ਧਰਤੀ ਸਾਰਾ ਕੁਛ ਦਿੱਤੇ ਇਹਨੂੰ ਮਤ ਲੋਕ ਕਿਹਾ ਹੈ ਪਿਆਰ ਪਤਾਲ ਨੂੰ ਭਾਵ ਹੈ ਆਕਾਸ਼ ਭਾਵ ਦਿੰਦਾ ਹੀ ਲੋਕਾਂ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਨੇ ਪਰਮੇਸ਼ਰ ਤਾਂ ਤਿੰਨਾਂ ਲੋਕਾਂ ਦੇ ਵਿੱਚ ਹੀ ਪਿਆ ਪਿਆ ਹੋਇਆ ਹੈ ਗੁਰ ਸਤਿਗੁਰ ਕਿਰਪਾ ਧਾਰੀ ਗੁਰੂ ਨੇ ਕਿਰਪਾ ਕਰ ਦਿੱਤੀ ਅਰਦਾਸ ਕਰਨ ਵਾਲੇ ਨੂੰ ਇਹ ਗਿਆਨ ਬਖਸ਼ ਦਿੱਤਾ ਹੈ ਕਿ ਵਾਹਿਗੁਰੂ ਪਰਮੇਸ਼ਰ ਹਰ ਥਾਂ ਨਹੀਂ ਹੈ ਉਹ ਕਿਸੇ ਖਾਸ ਥਾਂ ਦੇ ਉੱਤੇ ਨਹੀਂ ਬੈਠਾ ਇੱਥੇ ਸਾਡੇ ਬਹੁਤ ਭਲੇਖਾ ਸੀ ਸਾਰੇ ਧਰਮਾਂ ਵਾਲੇ ਜਿਹੜੇ ਸਨ ਇਸੇ ਭੁਲੇਖੇ ਦੇ ਵਿੱਚ ਸਨ ਤਾਂ ਹੀ ਮਹਾਰਾਜ ਜੀ ਨੇ ਕੂੜ ਕਿਰਿਆ ਕੇ ਸਾਰੇ ਚੀਜ਼ਾਂ ਸ਼੍ਰੀ ਗੁਰੂ ਅਨੰਦ ਭੁਪੇ ਨਾਲ ਪਾਇਆ ਸਾਰੇ ਕੂੜ ਦੀ ਕਿਰਿਆ ਵਿੱਚ ਰੁਝੇ ਹੋਏ ਸਨ ਕੋਈ ਕਹਿੰਦਾ ਸਮੁੰਦਰ ਵਿੱਚ ਬੈਠਾ ਹੋਇਆ ਸ਼ੇਸ਼ ਨਾਗ ਦੀ ਸੇਜਾ ਦੇ ਉੱਤੇ ਬੈਠਾ ਹੋਇਆ ਹੈ ਲਛਮੀ ਉਹਦੇ ਚਰਨਾਂ 'ਚ ਬੈਠੀ ਹੋਈ ਹੈ ਕੋਈ ਕਹਿੰਦਾ ਸੀ ਕੈਲਾਸ਼ ਪਰਬਤ 'ਤੇ ਬੈਠਾ ਹੋਇਆ ਉਹਦੀਆਂ ਡਰਾਮਾਂ 'ਚ ਗੰਗਾ ਵਗਦੀ ਹੈ ਇਸੇ ਤਰ੍ਹਾਂ ਕੋਈ ਕਹਿੰਦਾ ਆਕਾਸ਼ ਦੇ ਸੱਤਵੇਂ ਆਕਾਸ਼ ਵਿੱਚ ਉਹ ਬੈਠਾ ਹੋਇਆ ਕੁਰਸੀ ਲਾ ਕੇ ਜਿਵੇਂ ਕੋਈ ਰਾਜਾ ਬੈਠਾ ਹੋਵੇ ਚਲਾ ਰਿਹਾ ਮੈਂ ਫਰਿਸ਼ਤਿਆਂ ਦੇ ਰਾਹੀਂ ਇਸ ਤਰ੍ਹਾਂ ਦੇ ਭੁਲੇਖੇ ਪਾਏ ਹੋਏ ਸਨ ਸੁਰਤੀ ਜਦੋਂ ਇਹ ਦੱਸਿਆ ਜਾਵੇ ਗਿਆਨ ਹੀ ਇਹ ਦਿੱਤਾ ਜਾਵੇ ਆਪਣੇ ਥਾਂ ਤੇ ਸੁਰਤੀ ਉੱਥੇ ਜਾਵੇਗੀ ਸੋ ਮਹਾਰਾਜ ਨੇ ਕਿਰਪਾ ਕਰ ਦਿੱਤੀ ਇਹ ਬਖਸ਼ਿਸ਼ ਕਰ ਦਿੱਤੀ ਜੋ ਨਾਮ ਦੀ ਦਾਤ ਮੰਗੀ ਤਾਂ ਇਹ ਅਹਿਸਾਸ ਹੋਇਆ ਘੱਟ ਘੱਟ ਰਵ ਰਿਹਾ ਬਨਵਾਰੀ ਉਹ ਵਾਹਿਗੁਰੂ ਪਰਮੇਸ਼ਰ ਜੋ ਹੈ ਘੱਟ ਘੱਟ ਦੇ ਵਿੱਚ ਰਮਿਆ ਹੋਇਆ ਹੈ ਬਨਵਾਰੀ ਵਾਹਿਗੁਰੂ ਜੀ ਵਾਸਤੇ ਸ਼ਬਦ ਵਰਤਿਆ ਗਿਆ ਹੈ ਵੈਸੇ ਕ੍ਰਿਸ਼ਨ ਜੀ ਵਾਸਤੇ ਵਰਤਿਆ ਜਾਂਦਾ ਜਲ ਥਲ ਮਹਿਲ ਗੁਪਤੋਂ ਵਰਤਿਆ ਹੈ ਸਾਰੇ ਥਾਈ ਹੀ ਹੈ ਜਲ ਵਿੱਚ ਵੀ ਹੈ ਥਲ ਵਿੱਚ ਵੀ ਹੈ ਮਹੀ ਆਕਾਸ਼ ਦੇ ਵਿੱਚ ਵੀ ਹੈ ਪੁਲਾੜ ਦੇ ਵਿੱਚ ਪਰ ਗੁਰ ਹੈ ਦਿਸਦਾ ਨਹੀਂ ਹੈ ਗੁਰ ਸ਼ਬਦੀ ਦੇਖ ਨਿਹਾਰੀ ਜੀ ਗੁਰੂ ਸ਼ਬਦ ਦੇ ਰਾਹੀਂ ਹੀ ਉਹ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਹੁੰਦੇ ਹਨ ਜਾਂ ਇੰਝ ਕਹਿ ਲਓ ਕਿ ਗੁਰੂ ਆਪਣੇ ਸ਼ਬਦ ਦੇ ਰਾਹੀਂ ਦਰਸ਼ਨ ਕਰਾਉਂਦਾ ਹੈ ਜਿਵੇਂ ਆਪਾਂ ਇਹ ਸ਼ਬਦ ਪੜ੍ਹ ਰਹੇ ਹਨ ਥੋੜ੍ਹਾ ਜਿਹਾ ਧਿਆਨ ਦੇ ਕੇ ਇਸਨੂੰ ਪੜ੍ਹੀਏ ਤੇ ਇਹਦੇ ਰਾਹੀਂ ਹੀ ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਹੋ ਰਹੇ ਹਨ ਮਤ ਪਿਆਰ ਆਕਾਸ਼ ਦਿਖਾਇਓ ਪਰ ਸਤਿਗੁਰ ਕਿਰਪਾ ਧਾਰੀ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ ਮਾਤ ਲੋਕ ਦੇ ਵਿੱਚ ਆਕਾਸ਼ ਆਕਾਸ਼ ਦੇ ਵਿੱਚ ਪਤਾਲ ਦੇ ਵਿੱਚ ਸਭ ਥਾਈ ਹੀ ਉਸ ਵਾਹਿਗੁਰੂ ਪਰਮੇਸ਼ਰ ਦਾ ਅਹਿਸਾਸ ਕਰਾ ਦਿੱਤਾ ਇਸ ਵਾਹਿਗੁਰੂ ਦਾ ਸੋ ਪ੍ਰਭ ਅਜੂਨੀ ਹੈਪੀ ਹੋਣੀ ਉਹ ਵਾਹਿਗੁਰੂ ਜੋ ਜੂਨਾਂ ਦੇ ਵਿੱਚ ਨਹੀਂ ਪੈਂਦਾ ਹੈ ਭਾਵ ਮਨੁੱਖ ਨਹੀਂ ਹੈ ਕੋਈ ਇਨਸਾਨ ਨਹੀਂ ਹੈ ਇੱਥੇ ਇਨਸਾਨ ਨੂੰ ਹੀ ਰੱਬ ਮੰਨਿਆ ਜਾਂਦਾ ਸੀ ਹੈ ਹੁਣ ਵੀ ਹੈ ਵੀ ਪਹਿਲਾਂ ਵੀ ਸੀ ਓਨੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗਾ ਭਾਵ ਸਦਾ ਹੀ ਹੈ ਘੱਟ ਭੀਤਰ ਦੇਖ ਮਰਾਰੀ ਤੇਰੇ ਅੰਦਰ ਵੀ ਹੈ ਜਿਵੇਂ ਸਾਰੇ ਥਾਈ ਬਾਹਰ ਹੈ ਤੇਰੇ ਅੰਦਰ ਵੀ ਹੈ ਇਹ ਸਿੱਖਾ ਆਪਣੇ ਅੰਦਰ ਜਾਗ ਸੋ ਸ਼ਬਦ ਦੇ ਸਹਾਰੇ ਨਾਲ ਗੁਰਸਿੱਖ ਨੇ ਆਪਣੀ ਸੁਰਤ ਨੂੰ ਅੰਤਰਮੁਖੀ ਕਰਨਾ ਹੈ ਜਿਵੇਂ ਜਿਵੇਂ ਸੁਰਤੀ ਸ਼ਬਦ ਦੇ ਸਹਾਰੇ ਨਾਲ ਅੰਤਰਮੁਖੀ ਹੋਈ ਜਾਵੇਗੀ ਸ਼ਬਦ ਕਿੱਥੋਂ ਆਇਆ ਹੈ ਧਰਤੋਂ ਆਇਆ ਹੈ ਅਕਾਲ ਪੁਰਖ ਦੇ ਦਰ ਤੋਂ ਆਇਆ ਹੈ ਇਹ ਸ਼ਬਦ ਸਾਨੂੰ ਉੱਥੇ ਲੈ ਜਾਵੇਗਾ ਜਿੱਥੇ ਵਾਹਿਗੁਰੂ ਸਾਡੇ ਅੰਦਰ ਬੈਠਾ ਹੋਇਆ ਸਾਰਾ ਕੀ ਕਰ ਰਿਹਾ ਸੋ ਗੁਰਮਤ ਦਾ ਜਿਹੜੀ ਸਾਧਨਾ ਹੈ ਉਹ ਇਹ ਸਾਧਨਾ ਹੈ ਸ਼ਬਦ ਅਤੇ ਸੁਰਤ ਦਾ ਮਾਪ ਸ਼ਬਦ ਗੁਰੂ ਹੈ ਤੇ ਸੁਰਤੀ ਸਾਡੀ ਚੇਲਾ ਸਰੀਰ ਦੋਵੇਂ ਹੀ ਥਿਰ ਨਹੀਂ ਹਨ ਸਰੀਰਾਂ ਦਾ ਮਾਪ ਥੋੜ੍ਹ ਜਿਹਾ ਹੈ ਸ਼ਬਦ ਅਤੇ ਸੁਰਤ ਦਾ ਮਾਪ ਸਦਾ ਦਾ ਮਾਪ ਕਰਕੇ ਮਹਾਰਾਜ ਨੇ
ਸਾਨੂੰ ਸ਼ਬਦ ਦੇ ਰਾਹੀਂ ਉਸ ਨੂੰ ਖੋਜਣ ਲਈ ਕਿਹਾ ਹੈ। ਜਨਮ ਮਰਨ ਤੋਂ ਇਹ ਜਗ ਪਰੋ ਦੂਜੇ ਪਰ ਸਾਰੀ ਪਰ ਜਗਤ ਦੇ ਲੋਕ ਜਿਹੜੇ ਹਨ ਵਾਪਰੋ ਵਿਚਾਰੇ ਸਮਝ ਨਹੀਂ ਹੈ, ਗਿਆਨ ਨਹੀਂ ਹੈ। ਜਿਸ ਚੀਜ਼ ਦੇ ਨਾਲ ਮਿਲਣਾ ਹੈ, ਭਗਤੀ ਦੇ ਨਾਲ ਮਿਲਣਾ ਹੈ, ਉਹਨੂੰ ਛੱਡੀ ਬੈਠਾ ਹੈ। ਇਸ ਕਰਕੇ ਜਨਮ ਮਰਨ ਦੇ ਚੱਕਰ ਦੇ ਵਿੱਚ ਪਿਆ ਪਿਆ ਹੈ। ਸਤਿਗੁਰ ਮਿਲਿਆ ਤਾਂ ਗੁਰਮਤਿ ਪਾਈ ਹੈ, ਸਾਖਤ ਵਾਲੀ ਹਾਰੀ। ਇਸ ਜੀਵਨ ਵਿੱਚ ਪੂਰਾ ਗੁਰੂ ਮਿਲ ਪਾਵੇ ਤਾਂ ਵਾਹਿਗੁਰੂ ਪਰਮੇਸ਼ਰ ਦੀ ਗੁਰੂ ਦੀ ਮੱਤ ਅਨੁਸਾਰ ਚੱਲਦਿਆਂ ਚੱਲਦਿਆਂ ਆਪਣੇ ਅੰਦਰੋਂ ਹੀ ਸੋਝੀ ਹੋ ਜਾਂਦੀ ਹੈ, ਪਾਪ ਪ੍ਰਗਟ ਹੋ ਜਾਂਦਾ ਹੈ, ਸਾਡੇ ਅਹਿਸਾਸ ਹੁੰਦਾ ਆਪਣੇ ਅੰਦਰੋਂ ਸਾਰਾ ਕੁਛ ਹੀ ਉਹ ਕਰ ਰਿਹਾ, ਇਹ ਅਹਿਸਾਸ ਹੋ ਰਿਹਾ। ਸਾਖਤ ਬਾਜੀ ਹਾਰੀ, ਪਰ ਜਿਹੜੇ ਰੱਬ ਵਿੱਚ ਯਕੀਨ ਹੀ ਨਹੀਂ ਕਰਦੇ ਕਿ ਸਾਖਤ ਦੇ ਨਾਲ ਕਹਿ ਉਹ ਜੀਵਨ ਦੀ ਬਾਜੀ ਹਾਰ ਜਾਂਦੇ ਹਨ। ਨਾ ਉਹਨਾਂ ਦਾ ਗੁਰੂ ਦੇ ਵਿਸ਼ਵਾਸ ਹੈ, ਨਾ ਉਹਨਾਂ ਦਾ ਗੁਰੂ ਦੇ ਉਪਦੇਸ਼ ਤੇ ਵਿਸ਼ਵਾਸ ਹੈ। ਸਤਿਗੁਰ ਬੰਧਨ ਤੋੜਨ ਨਰਾਰੇ ਪਾਵਨ ਕਰਨ ਮਝਾਰੀ, ਪੂਰੇ ਗੁਰੂ ਨੇ ਕੀ ਕੀਤਾ, ਜਿਹੜਾ ਵੀ ਗੁਰੂ ਦੀ ਸ਼ਰਨ ਚ ਪੈ ਗਿਆ ਉਸਨੂੰ ਬੰਧਨਾਂ ਤੋਂ ਆਜ਼ਾਦ ਕੀਤਾ। ਸਤਿਗੁਰ ਸਿੱਖ ਕੇ ਬੰਧਨ ਕਰਕੇ ਗੁਰੂ ਦਾ ਸੁਭਾਅ ਹੈ ਬੰਧਨਾਂ ਨੂੰ ਕੱਟਣਾ। ਬੰਧਨ ਜਿਹੜੇ ਸਾਡੇ ਰਸਤੇ ਰੁਕਾਵਟ ਹਨ ਵਾਹਿਗੁਰੂ ਪਰਮੇਸ਼ਵਰ ਨੂੰ ਮਿਲਣ ਦੇ ਰਸਤੇ, ਜਿਹੜੀ ਵੀ ਚੀਜ਼ ਹੈ ਉਹ ਬੰਧਨ ਹੈ। ਸੋ ਇਸ ਗੁਰੂ ਕਿਰਪਾ ਕਰਦਾ ਹੈ, ਜਦੋਂ ਬੰਧਨਾਂ ਤੋਂ ਬੰਧਨਾਂ ਦਾ ਕਰਕੇ ਹੀ ਸੁਰਤੀ ਜਿਹੜੀ ਹੈ, ਦੇਖੋ ਮਰਨ ਵੇਲੇ ਵੀ ਬੰਦੇ ਦੀ ਸੁਰਤੀ ਇਸੇ ਸੰਸਾਰ ਵਾਲੇ ਪਾਸੇ ਰਹਿੰਦੀ ਹੈ, ਕਹਿੰਦਾ ਫਲਾਨੇ ਨੂੰ ਵੀ ਬੁਲਾ ਲਓ, ਫਲਾਨੇ ਨੂੰ ਬੁਲਾ ਲਓ। ਜਦ ਤੂੰ ਤੇ ਹੁਣ ਅੱਗੇ ਜਾਣਾ, ਤੂੰ ਬੁਲਾ ਕੇ ਕੀ ਕਰੇਗਾ? ਉਹ ਵਿਚਾਰੇ ਰਾਜ ਹੀ ਹੁੰਦੇ ਨੇ, ਆਉਂਦੇ ਨੇ ਅੱਖਾਂ ਵੇਟ ਜਾਂਦਾ। ਇਹ ਸੁਰਤੀ ਕਿੱਥੇ ਰਹੇਗੀ? ਬਾਹਰ ਹੀ ਰਹੇਗੀ। ਸੋ ਸੁਰਤੀ ਚਾਹੀਦੀ ਤੁਸੀਂ ਵਾਹਿਗੁਰੂ ਪਰਮੇਸ਼ਵਰ ਵੇਲੇ, ਉਸ ਵੇਲੇ ਤਾਂ ਸੁਰਤੀ ਕੇਵਲ ਵਾਹਿਗੁਰੂ ਪਰਮੇਸ਼ਵਰ ਵੱਲ ਹੋਣੀ ਚਾਹੀਦੀ ਹੈ, ਪਰ ਨਹੀਂ, ਸੰਸਾਰ ਵੱਲ ਹੋਣ ਕਰਕੇ ਫਿਰ ਉੱਥੇ ਤਾਂ ਹੀ ਉਹ ਮੁੜ ਮੁੜ ਕੇ ਜਾਂਦਾ ਬਣਦਾ। ਨਾਨਕ ਗਿਆਨ ਰਤਨ ਪ੍ਰਕਾਸ਼ਿਆ ਹਰ ਮਨ ਵਸਿਆ ਨਿਰੰਕਾਰੀ, ਜਿਹਦੇ ਅੰਦਰ ਗਿਆਨ ਦਾ ਪ੍ਰਕਾਸ਼ ਗੁਰੂ ਨੇ ਕਿਰਪਾ ਕਰਕੇ ਕਰ ਦਿੱਤਾ। ਗੁਰੂ ਸ਼ਬਦ ਦੇ ਰਾਹੀਂ ਹੀ ਗਿਆਨ ਦਾ ਪ੍ਰਕਾਸ਼, ਜਾਂ ਇੰਜ ਕਹਿ ਦਿਓ ਕਿ ਸ਼ਬਦ ਰੂਪੀ ਦੀਵਾ ਹੀ ਗੁਰੂ ਅੰਦਰ ਜਗਾ ਦਿੰਦਾ। ਜਿਵੇਂ ਮਹਾਰਾਜਾ ਪ੍ਰਕਾਸ਼ ਬਾਹਰ ਆਪਾਂ ਦੇਖਦੇ ਹਾਂ, ਇਹੀ ਪ੍ਰਕਾਸ਼ ਗੁਰੂ ਦੇ ਸਿੱਖ ਦੇ ਅੰਦਰ ਹੋ ਜਾਂਦਾ। ਔਰ ਇਸੇ ਪ੍ਰਕਾਸ਼ ਦੇ ਵਿੱਚ ਹੀ ਜਿਵੇਂ ਮਹਾਰਾਜ ਨੇ ਕਿਹਾ, ਪੋਥੀ ਪਰਮੇਸ਼ਵਰ ਕਾ ਥਾਨ, ਗੁਰੂ ਗ੍ਰੰਥ ਸਾਹਿਬ ਜੀ ਰੱਬ ਦਾ ਟਿਕਾਣਾ ਹੈ, ਪਰ ਨਹੀਂ ਦਿਸਦਾ ਤਾਂ ਕਿਸੇ ਨੂੰ ਨਹੀਂ ਹੈ। ਪਰ ਜਿਹੜਾ ਜੁੜ ਜਾਵੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਮਨ ਕਰਕੇ, ਉਹਨੂੰ ਦਿਸ ਵੀ ਪੈਂਦਾ। ਇਸੇ ਤਰ੍ਹਾਂ ਸਾਡੇ ਸਰੀਰ ਦੀ ਹਾਲਤ, ਗੁਰੂ ਸ਼ਬਦ ਦਾ ਪ੍ਰਕਾਸ਼ ਹਿਰਦੇ ਵਿੱਚ ਕਰ ਦਿੰਦਾ ਹੈ। ਸਤਿਗੁਰੂ ਸ਼ਬਦ ਉਜਾਰੋ ਦੀਪਾ, ਸ਼ਬਦ ਦਾ ਦੀਪ ਗੁਰੂ ਨੇ ਜਗਾ ਦਿੱਤਾ। ਤੇ ਮੰਦਰ ਰਤਨ ਕੋਲ ਠੀਕੋ ਦੀ ਹਨੇਰੇ ਰਤਨ, ਜਿੱਥੇ ਦੀਵਾ ਜਗ ਪਵੇਗਾ ਉੱਥੇ ਹਨੇਰਾ ਨਹੀਂ ਰਿਹਾ, ਗਿਆਨ ਦਾ ਹਨੇਰਾ ਦੂਰ ਹੋ ਗਿਆ। ਉਹ ਕੋਠੜੀ ਖੁੱਲ ਗਈ, ਉਹ ਟਿਕਾਣਾ ਮਿਲ ਗਿਆ ਜਿੱਥੇ ਵਾਹਿਗੁਰੂ ਪਰਮੇਸ਼ਵਰ ਹਾਜ਼ਰ ਨਾ ਜਾਏ। ਹੁਣ ਦੂਰ ਨਹੀਂ ਨੇੜੇ ਹੀ ਅਹਿਸਾਸ ਹੁੰਦਾ ਹੈ। ਇਹ ਅੱਜ ਦੇ ਨਾਮੇ ਦਾ ਸਾਨੂੰ ਉਦੇਸ਼ ਹੈ। ਸੁਖਮਣੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੜੀ ਵਾਰ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਅੱਜ 13ਵੀਂ ਪੌੜੀ ਦੀ ਵਿਚਾਰ ਆਰੰਭ ਹੋਈ ਹੈ। 12ਵੀਂ ਪੌੜੀ ਤੱਕ ਸਤਿਗੁਰੂ ਜੀ ਨੇ ਪਹਿਲਾਂ ਸਿਮਰਨ ਦੀ ਮਹਿਮਾ ਦਰਜ ਕਰਾਈ ਹੈ, ਸਿਮਰਨ ਕਰਨਾ ਕਿਵੇਂ ਹੈ, ਨਾਮ ਜਪਣਾ ਹੈ, ਫਿਰ ਸੁਚੇਤ ਕੀਤਾ ਹੈ ਇਨਸਾਨ ਨੂੰ ਕਿ ਵਾਹਿਗੁਰੂ ਨੂੰ ਦੇਵਤੇ ਨੂੰ ਕਿੰਨਾ ਕੁਛ ਦਿੱਤਾ ਹੈ, ਕੁਛ ਉਸ ਵਾਹਿਗੁਰੂ ਦੇ ਨਾਂ ਦੇ ਉੱਤੇ ਵਿੱਚ ਕੱਢ ਲਿਆ ਕਰ, ਤੇਰਾ ਭਲਾ ਹੋ ਜਾਏਗਾ। ਸੋ ਇਸੇ ਤਰ੍ਹਾਂ ਹੀ ਜਿਹੜੇ ਅਜਿਹਾ ਕਰਦੇ ਹਨ ਉਹ ਸਾਧੂ ਦੀ ਅਵਸਥਾ, ਉਹ ਸਾਧ ਬਣ ਜਾਂਦੇ ਹਨ, ਸੰਤ ਬਣ ਜਾਂਦੇ ਹਨ, ਫਿਰ ਉਹਨਾਂ ਦੀ ਸੰਗਤ ਕਰਨ ਦਾ ਵੀ ਲਾਹਾ ਮਿਲਦਾ ਹੈ।
ਗਿਆਨੀ ਜਿਹੜੇ ਹਨ ਉਹਨਾਂ ਨੂੰ ਜੋ ਅਹਿਸਾਸ ਹੁੰਦਾ ਹੈ ਰਚੀ ਹੋਈ ਵਾਹਿਗੁਰੂ ਪਰਮੇਸ਼ਰ ਦੀ ਜੋ ਰਚਨਾ ਹੈ ਇਹ ਬੇਅੰਤ ਹੈ ਇਸਦਾ ਕੋਈ ਪਾਰਾਵਾਰ ਨਹੀਂ ਫਿਰ ਇਸ ਰਚਨਾ ਦੇ ਵਿੱਚ ਹੀ ਅਭਿਮਾਨੀ ਹਨ ਅੰਦਰ ਗਿਆਨੀ ਹਨ ਸਾਰੇ ਹੀ ਹਨ ਇਹ ਵੀ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਪਰ ਅਖੀਰ ਦੇ ਉੱਤੇ ਜਾ ਕੇ ਇੱਥੇ ਗੱਲ ਨਿਬੜ ਜਾਂਦੀ ਹੈ ਕਿ ਨਾਮ ਜਪਣ ਦੇ ਨਾਲ ਜੀਵਨ ਪਵਿੱਤਰ ਬਣ ਜਾਂਦਾ ਹੈ ਅਤੇ ਪਵਿੱਤਰ ਜੀਵਨ ਦੇ ਵਿੱਚ ਹੀ ਵਾਹਿਗੁਰੂ ਪਰਮੇਸ਼ਰ ਪ੍ਰਗਟ ਹੋ ਜਾਂਦਾ ਹੈ ਅੱਜ ਬਖਸ਼ਿਸ਼ ਕਰ ਰਹੇ ਹਨ ਸਤਿਗੁਰੂ ਜੀ ਸਲੋਕ ਜੋ ਜਨ ਪਰੈ ਸੋਜਨ ਉਦਰਨਹਾਰ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ ਸੰਤ ਪਿੱਛੇ ਸਾਧੂ ਸ਼ਬਦ ਵਰਤਿਆ ਹੈ ਬ੍ਰਹਮ ਗਿਆਨੀ ਸ਼ਬਦ ਵਰਤਿਆ ਇਹ ਸਾਰੇ ਹੀ ਸ਼ਬਦ ਜਿਹੜੇ ਹਨ ਇਹ ਇੱਕ ਹੀ ਭਾਵ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਏ ਇੱਕ ਅਵਸਥਾ ਹੈ ਉਹ ਅਵਸਥਾ ਦਾ ਜ਼ਿਕਰ ਮਹਾਰਾਜ ਨੇ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਦੇ ਵਿੱਚ ਕਰ ਦਿੱਤਾ ਹੈ ਸੋ ਅਜਿਹੀ ਅਵਸਥਾ ਵਾਲੇ ਜੋ ਰੱਬ ਦੇ ਪਿਆਰੇ ਜਿਹੜੇ ਉਹਨਾਂ ਦੀ ਸੰਗਤ ਕਰ ਲੱਗ ਪੈਂਦੇ ਹਨ ਸਹਾਰਾ ਲੈ ਲੈਂਦੇ ਹਨ ਸਹਾਰੇ ਦੀ ਤਾਂ ਲੋੜ ਪੈਂਦੀ ਹੈ ਨਾ ਜੀਵਨ ਦੇ ਹਾਰਟ ਨੂੰ ਪੈਂਦੀ ਹੈ ਉਹ ਤਾਂ ਇਸ ਸੰਸਾਰ ਸਾਗਰ ਤੋਂ ਸਫੈਣ ਹੀ ਪਾਰ ਨਹੀਂ ਜਾਂਦੇ ਜਿਵੇਂ ਕਿਸੇ ਦਰਿਆ ਪਾਰ ਕਰਨਾ ਹੋਵੇ ਤਾਂ ਬੇੜੀ ਮਿਲ ਜਾਵੇ ਤੇ ਸੌਖਾ ਪਾਰ ਲੰਘ ਜਾਵੇ ਇਸੇ ਹੀ ਤਰ੍ਹਾਂ ਸੰਤ ਰੱਬ ਦੇ ਪਿਆਰ ਵਾਲੇ ਹਨ ਉਹ ਗੁਰੂ ਤੱਕ ਮਿਲਾਉਣ ਵਾਸਤੇ ਬੇੜੀ ਹਨ ਜਿਹੜਾ ਸੰਤਾਂ ਦੀ ਸੰਗਤ ਕਰਦਾ ਹੈ ਗੁਰਮੁਖਾਂ ਦੀ ਸੰਗਤ ਕਰਦਾ ਹੈ ਉਹਨਾਂ ਨੂੰ ਸੰਤ ਗੁਰੂ ਦੇ ਨੇੜੇ ਲੈ ਜਾਂਦੇ ਗੁਰੂ ਦੀ ਕਿਰਪਾ ਕਰਕੇ ਉਹਨਾਂ ਨੂੰ ਅਕਾਲ ਪੁਰਖ ਪਰਮੇਸ਼ਰ ਨਾਲ ਭੇਜ ਕਰਦਾ ਸੰਤ ਕੀ ਨਿੰਦਾ ਨਾਨਕਾ ਬਹੁਤ ਗੌਰਵ ਦਾ ਪਰ ਸੰਸਾਰ ਦੇ ਸੰਤਾਂ ਦੇ ਨਿੰਦਕ ਵੀ ਬੜੇ ਹਨ ਚੰਗੀ ਕੋਈ ਚੰਗੀ ਚੀਜ਼ ਹੋਵੇ ਨਾ ਉਸਦੀ ਨਿੰਦਿਆ ਜ਼ਰੂਰ ਹੋਣੀ ਹੋਣੀ ਚੰਗਾ ਕੰਮ ਕਰੋ ਨਾ ਦੋ ਚਾਰ ਬੰਦੇ ਤੁਹਾਨੂੰ ਸ਼ਾਬਾਸ਼ ਦੇਣਗੇ ਬਾਕੀ ਸਾਰੇ ਹੀ ਤੁਹਾਡੀ ਨਿੰਦਿਆ ਕਰਦੇ ਲੱਗ ਇਹਨੇ ਤਾਂ ਕੋਈ ਗੜਬੜ ਕੀਤੀ ਹੈ ਇਹ ਕੰਮ ਤਾਂ ਕਰ ਜੁੜਦਾ ਹੀ ਨਹੀਂ ਸੀ ਇਹਨੇ ਕਿਵੇਂ ਕਰ ਲਿਆ ਜਦ ਕਿ ਕਰਨਾ ਕੁਛ ਨਹੀਂ ਆਪ ਨਹੀਂ ਕਰਨਾ ਦੂਜਿਆਂ ਦੀ ਨਿੰਦਿਆ ਕਰ ਸੋ ਜਿਵੇਂ ਫੁੱਲ ਹੈ ਗੁਲਾਬ ਦਾ ਫੁੱਲ ਕਿੰਨਾ ਖੁਸ਼ਬੂਦਾਰ ਹੈ ਅਸਲੀ ਗੁਲਾਬ ਜਿਹੜਾ ਕਿੰਨੀ ਖੁਸ਼ਬੂ ਆਉਂਦੀ ਹੈ ਔਰ ਬੜਾ ਕੀਮਤੀ ਵੀ ਹੈ ਪੱਤੀਆਂ ਬੜੇ ਕੰਮ ਆਉਂਦੀਆਂ ਹਨ ਉਹਦੇ ਨਾਲ ਵੇਖੋ ਕਿੰਨੇ ਤਿੱਖੇ ਕੰਡੇ ਲਾਏ ਹੋਏ ਨੇ ਵਾਹਿਗੁਰੂ ਨੇ ਉਹ ਕਾਹਦੇ ਵਾਸਤੇ ਹਨ ਫੁੱਲ ਦੀ ਰੱਖਿਆ ਵਾਸਤੇ ਇਸੇ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਨੇ ਸੰਤ ਪੈਦਾ ਕੀਤੇ ਹਨ ਜਿਨ੍ਹਾਂ ਦੇ ਕੋਲੋਂ ਪਰਮੇਸ਼ਰ ਦੀ ਖੁਸ਼ਬੂ ਆਉਂਦੀ ਹੈ ਨਾਮ ਬਾਣੀ ਦੀ ਖੁਸ਼ਬੂ ਆਉਂਦੀ ਹੁਣ ਉਹਨਾਂ ਦੇ ਵਿਚਾਰ ਦੇ ਵਾਸਤੇ ਜਿਹੜੇ ਵਾਹਿਗੁਰੂ ਦੇ ਕੰਡੇ ਬਣਾਏ ਹਨ ਉਹ ਨਿੰਦਕ ਹਨ ਸੰਤਾਂ ਨੂੰ ਨਿੰਦਕ ਨਹੀਂ ਬੁਰੇ ਲੱਗਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ ਨਿੰਦਾ ਜਨਕੋ ਕਰੀ ਪਿਆਰੀ ਨਿੰਦਾ ਬਾਤ ਬਾਪ ਨਿੰਦਾ ਮਹਿਤਾਰੀ ਕਬੀਰ ਜੀ ਕਹਿੰਦੇ ਨਿੰਦੋ ਜਿੰਨਾ ਨਿੰਦਣਾ ਹੈ ਇੱਥੇ ਮੇਰਾ ਮਾਂ ਪਿਓ ਹੈ ਨਿੰਦਿਆ ਨਾਲ ਹੀ ਤਾਂ ਮੇਰਾ ਭਲਾਵਾ ਹੋ ਰਿਹਾ ਹੈ ਮੈਂ ਸਾਵਧਾਨ ਹੋ ਰਿਹਾ ਸੋ ਸੰਤਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਪਰ ਜਿਹੜਾ ਨਿੰਦਿਆ ਕਰਦਾ ਹੈ ਉਹ ਜਨਮ ਮਰਨ ਦੇ ਚੜ੍ਹ ਦੇਖੋ ਉਮਰ ਜਿਹੜੀ ਹੈ ਸਫਲੀ ਕਿੰਨੀ ਹੈ ਸਾਡੀ ਆਪਾਂ ਅੰਦਾਜ਼ਾ ਲਾਈਏ ਜਿੰਨੀ ਜਿੰਨੀ ਉਮਰ ਸਾਡੀ ਹੋ ਗਈ ਇਹਦੇ ਵਿੱਚ ਕਿੰਨਾ ਚਿਰ ਚੰਗੇ ਕੰਮ ਕੀਤੇ ਹਨ ਭਲੇ ਕੰਮ ਕਿੰਨਾ ਚਿਰ ਨਾਮ ਜਪਿਆ ਹੈ ਬਾਣੀ ਕਿੰਨਾ ਚਿਰ ਪੜ੍ਹੀ ਉਹ ਸਾਡੀ ਹੈ ਬਾਕੀ ਸਾਰਾ ਸਵਾਲ ਸਾਰੀ ਐਵੇਂ ਹੈ ਤੇ ਨਿੰਦਕ ਦਾ ਤੇ ਕੰਮ ਹੀ ਇਹੀ ਹੈ ਉਹਨਾਂ ਦਾ ਰੱਬ ਵੱਲ ਧਿਆਨ ਆਉਣਾ ਹੀ ਨਹੀਂ ਹੈ ਇਸ ਕਰਕੇ ਉਹਦੀ ਜਿਹੜੀ ਆਰਜਾ ਹੈ ਜਮਾਂ ਤੋਂ ਛੁਟਕਾਰਾ ਨਹੀਂ ਉਹਦਾ ਹੁੰਦਾ ਸੰਤ ਕੇ ਦੁੱਖਨ ਸੁੱਖ ਸਾਹਿਬ ਜਾਏ ਸੰਤ ਕੇ ਦੁੱਖਨ ਦਾ ਕਮੈ ਪਾਏ ਸੰਤਿਆਂ ਦੀ ਨਿੰਦਿਆ ਕਰਨ ਨਾਲ ਸੁੱਖ ਵੀ ਖਤਮ ਹੋ ਜਾਂਦੇ ਤੇ ਨਰਕਾਂ ਦੇ ਜੋ ਪੈਂਦਾ ਹੈ ਇਨਸਾਨ ਉਹ ਪਾ ਉੱਥੇ ਦੁੱਖ ਆ ਕੇ ਹਾਜ਼ਰ ਹੋਏ ਜਿਹੜਾ ਨਿੰਦਕ ਹੈ ਸਦਾ ਦੁੱਖੀ ਰਹਿੰਦਾ
संत कै दुखन मत होए मलीन संत कै दुखन शोभा ते ही मत मारी जाती है संतां दी निंदिया करन वाले और जे कदे संसार दे थोड़ी वाली बगैई सी ओह वी खत्म हो जाती संत के हत्थे को रखा ना कोई संत कै दुखन थान प्रश्न होए संत दे फटकारे होए कोई नहीं जपचा सकदा जिन्हों संत ने फटकार दिता ओनू कोई नहीं नेड़े लिया सकदा ਉਹਦਾ ਭਲਾ ਨਹੀਂ ਹੋ ਸਕਦਾ ਸੰਤ ਕੈ ਦੁਖ ਥਾਨ ਭ੍ਰਿਸ਼ਟ ਹੋਏ ਜਿੱਥੇ ਨਿੰਦਕ ਰਹਿੰਦਾ ਹੈ ਸੰਤਾਂ ਦਾ ਉਹ ਥਾਂ ਹੀ ਭ੍ਰਿਸ਼ਟ ਹੋ ਜਾਂਦਾ ਹੈ ਇੱਕ ਤੋਂ ਆਪ ਭ੍ਰਿਸ਼ਟ ਹੋਇਆ ਹੈ ਭ੍ਰਿਸ਼ਟ ਆਦਮੀ ਜਿੱਥੇ ਵੀ ਹੋਏਗਾ ਉਹ ਆਸੇ ਪਾਸੇ ਸਾਰੇ ਵਾਤਾਵਰਣ ਹੀ ਹੋ ਜਾਣਾ ਸੰਤ ਕਿਰਪਾਲ ਕਿਰਪਾ ਜੇ ਕਰੇ ਨਾਨਕ ਸੰਤ ਨਿੰਦਕ ਵੀ ਤਰੇ ਮਿਹਰ ਦੇ ਘਰ ਵਿੱਚ ਮਾਰਾ ਜਾ ਰਹੇ ਹਨ ਕਿ ਜੇ ਸੰਤ ਕਿਰਪਾ ਕਰ ਦੇਣ ਇਹ ਸੰਤਾਂ ਦੇ ਹੱਥ अपनी गलती की माफी मंग लवे तो भी भला कर लेंगे संत के दुखन के मुख भाव है संत के दुखन कागज लवे संतान दुखना भाव दुखन का भाव से निंदा ही निंदा करने वाले जो लोग हैं उन्होंने मूह भ्रिष्ट हो जाते हैं ਭਾਵ ਉਹਨਾਂ ਨੂੰ ਕੋਈ ਵੇਖਣਾ ਹੀ ਨਹੀਂ ਚਾਹੁੰਦਾ ਕਹਿੰਦਾ ਪਰ ਇਹਦਾ ਤਾਂ ਮੂੰਹ ਨਾ ਵੇਖੋ ਇਹ ਤਾਂ ਜਿਹੜਾ ਭ੍ਰਿਸ਼ ਕਿਹਾ ਹੋਇਆ ਕਾਗਜ਼ਾਂ ਦਾ ਵੇ ਕਾਂ ਨੂੰ ਕਾਂ ਕਾਂ ਕਰਦਾ ਫਿਰਦਾ ਹੈ ਜਿਵੇਂ ਕਾਂ ਬਦੇਰਿਆਂ ਦੇ ਲੰਦਾ ਫਿਰਦਾ ਹੈ ਇਸੇ ਤਰ੍ਹਾਂ ਹੀ ਨਿੰਦ ਜਿਹੜਾ ਹੈ ਉੱਥੇ ਖਲੋ ਕੇ ਨਿੰਦਿਆ ਕਰਦੀ ਹੈ ਉੱਥੇ ਖਲੋ ਕੇ ਨਿੰਦਿਆ ਕਰਦੀ ਉਹਦਾ ਕੰਮ ਹੀ ਇਹੀ ਹੁੰਦਾ ਸੰਤਨ ਕਾ ਦੁਖਨ ਸਰਪ ਜੋਨ ਪਾਏ ਸੰਤ ਕਾ ਦੁਖਨ ਤ੍ਰਿਗ ਜੋਨ ਕਰਮਾਏ ਸੰਤਾਂ ਦੀ ਨਿੰਦਿਆ ਕਰਨ ਦੇ ਨਾਲ ਸੱਪ ਦੀ ਜੂਨ ਜਿਵੇਂ ਸੱਪ ਵਿਸ ਘੋਲਦਾ ਰਹਿੰਦਾ ਹੈ ਇਸ ਤਰ੍ਹਾਂ ਸੰਤਾਂ ਦੇ ਨਿੰਦਕ ਜਿਹੜੇ ਹਨ ਉਹ ਵਿਸ ਘੋਲਦੇ ਨੇ ਹਰ ਵੇਲੇ ਹੀ ਉਹਨਾਂ ਦੀ ਸੁਰਤੀ ਹੀ ਇਸੇ ਪਾਸੇ ਲੱਗੀ ਰਹੀ ਭੈੜੀਆਂ ਜੂਨਾਂ ਦੇ ਵਿੱਚ ਲੋਕ ਸੰਤਾਂ ਦੇ ਨਿੰਦਕ ਭੈੜੀਆਂ ਜੂਨਾਂ ਸੱਪ ਦੀ ਜੂਨ ਵੀ ਭੈੜੀ ਜੂਨ ਹੀ ਹੈ ਇਸ ਤਰ੍ਹਾਂ ਕੀੜਿਆਂ ਵਾਲੇ ਗੰਦੀਆਂ ਨਾਲੀਆਂ ਦੇ ਕੀੜੇ ਇਹਨਾਂ ਜੂਨਾਂ ਵਿੱਚ ਸੰਤਾਂ ਦੇ ਨਿੰਦਕ ਬੈਠੇ ਹਨ ਸੰਤਨ ਕਾ ਦੁਖ ਤ੍ਰਿਸ਼ਨਾ ਮੈਂ ਜਲਾਇਆ ਸੰਤ ਕਾ ਦੁਖ ਸਭ ਕੁਛ ਆ ਸੰਤਾਂ ਦੀ ਨਿੰਦਿਆ ਕਰਨ ਵਾਲਾ ਹਮੇਸ਼ਾ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ ਉਸ ਦੀ ਪੂਰੀ ਨਹੀਂ ਹੁੰਦੀ ਤ੍ਰਿਪਤੀ ਨਹੀਂ ਹੁੰਦੀ ਮਨ ਨੂੰ ਔਰ ਸਾਰਿਆਂ ਨੂੰ ਹੀ ਧੋਖਾ ਦਿੰਦਾ ਹੈ ਸੰਤਾਂ ਦਾ ਨਿੰਦਕ ਜਿਹੜਾ ਹੈ ਕਿਸੇ ਦਾ ਆਪਣੇ ਘਰਦਿਆਂ ਨੂੰ ਵੀ ਧੋਖਾ ਦਿੰਦਾ ਹੈ ਸੰਤ ਕੇ ਦੁਖ ਤੇਜ ਸਭ ਜਾਏ ਸੰਤ ਕੇ ਦੁਖ ਨੀਚ ਨੀਚਾਏ ਸੰਤਾਂ ਦੀ ਨਿੰਦਿਆ ਕਰਨ ਵਾਲੇ ਦਾ ਤੇਜ ਪ੍ਰਤਾਪ ਖਤਮ ਹੋ ਜਾਂਦਾ ਪੰਗਾ ਲਿਆ ਕਾਂਗਰਸ ਨੇ ਸੰਤਾਂ ਦੇ ਨਾਲ ਕਹਿੰਦੇ ਅਸੀਂ ਫੜਾਂਗੇ ਬਾਬਿਆਂ ਨੂੰ ਆ ਰਹੇ ਦਿਨਾਂ ਨੂੰ ਸ਼ਹੀਦੀ ਦਿਓ ਫੌਜ ਚੜ੍ਹਾ ਤੀ ਅਕਾਲ ਤਖ਼ਤ ਸਾਹਿਬ ਉੱਤੇ ਜੋ ਸੰਤ ਤਾਂ ਉਹਨਾਂ ਦੇ ਉੱਤੇ ਵਿਖਿਆ ਹੋਇਆ ਸ਼ਹੀਦੀ ਪਾਉਣੀ ਸ਼ਹੀਦੀ ਪਾ ਗਏ ਪਰ ਇਹ ਪਾਰਟੀ ਤਾਂ ਖਤਮ ਹੋ ਗਈ ਤਾਂ ਤਾਬੇ ਦਿੰਦੇ ਨਾ ਉਹ ਹਮਲਾ ਕਰਨ ਵਾਲੀ ਰਹੀ ਨਾ ਉਸਦੇ ਸਾਥੀ ਕੋਈ ਰਿਹਾ ਜਿਹੜੀ ਪਾਰਟੀ ਸੀ ਜਿਹੜੀ ਸਾਡੇ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਸੀ ਤਾਕਤਵਰ ਪਾਰਟੀ ਸੀ ਖਤਮ ਹੋ ਗਿਆ ਇਹ ਹਾਲ ਹੋ ਜਾਂਦਾ ਹੈ ਕਿ ਇਹ ਤੇਜ ਖਤਮ ਹੋ ਜਾਂਦਾ ਨੀਚ ਚਾਹੇ ਨੀਚਾ ਤਾਂ ਵੀ ਨੀਚ ਹੈ ਭਾਵ ਅੱਤ ਨੀਚ ਬਣ ਜਾਂਦਾ ਹੈ ਨੀਚ ਕੰਮ ਕਰਦਾ ਹੈ ਸੰਤ ਦੁਖੀ ਦਾ ਥਾਂ ਕੋਣਾ ਹੈ ਸੰਤ ਦੇ ਦੁਖੀ ਦਾ ਸੰਤਾਂ ਦੀ ਨਿੰਦਿਆ ਕਰਦਾ ਕੋਈ ਟਿਕਾਣਾ ਨਹੀਂ ਹੈ ਭਾਵ ਉਹਨੂੰ ਕੋਈ ਨੇੜੇ ਨਹੀਂ ਕਰ ਆਪਣੇ ਉਹਦੇ ਕੋਲ ਨੇੜੇ ਨਹੀਂ ਲੱਗਦਾ ਨਾ ਉਹਨੂੰ ਕੋਈ ਕੋਲ ਧਾੜੇ ਗਏ ਨਾ ਕਿ ਸੰਤ ਭਾਵੇ ਤਾਂ ਉਹ ਇਹ ਵੀ ਗੱਲ ਪਾਏ ਨਾ ਜੇ ਸੰਤਾਂ ਨੂੰ ਭਾਵੇ ਤਾਂ ਉਹਦਾ ਵੀ ਭਲਾ ਹੋ ਜਾਂਦਾ ਹੈ ਪਰ ਜੇ ਨਿੰਦਿਆ ਕਰੀ ਜਾਵੇ ਹੱਕੇ ਹੀ ਨਾ ਫਿਰ ਸੰਤ ਸਭ ਦਾ ਕੀ ਹੈ ਸਹਿ ਸਭਾਈ ਕੁਛ ਨੰਬਰ ਬੋਲਦੇ ਨਾ ਸਾਧੂ ਬੋਲੇ ਸਹਿ ਸੁਭਾਅ ਸਾਧੂ ਕਾ ਬੋਲਿਆ ਬਿਤਨਾ ਸਹਿ ਸੁਭਾਅ ਹੀ ਵਚਨ ਕਰ ਦੇਣਾ ਹੈ ਮਹਾਂਪੁਰਖ ਸੰਦੀਸ਼ਰ ਸਿੰਘ ਜੀ ਰਾੜੇ ਵਾਲੇ ਮਹਾਂਪੁਰਖ ਕੀਰਤਨ ਕਰਦੇ ਸੀ ਲੁਧਿਆਣੇ ਲਾਗੇ ਕਿਤੇ ਕਿਸੇ ਪਿੰਡ ਦੇ ਵਿੱਚ ਤਾਂ ਬਹੁਤਨ ਗੁਰਸਿੱਖ ਸੀ ਉਹਨਾਂ ਨੂੰ ਬਹੁਤਾ ਮਾਣ ਸੀ ਬਾਣਾ ਪਾਉਂਦੇ ਸੀਗੇ ਤੇ ਉਹ ਬੜੇ ਹੰਕਾਰ ਦੇ ਵਿੱਚ ਹੁੰਦੇ ਸੀ ਕਿ ਅਸੀਂ ਤਾਂ ਸੰਤਾਂ ਨੂੰ ਬੜੀਆਂ ਗਾਲਾਂ ਕੱਢ ਦਿੰਦੇ ਸੀ ਕਹਿੰਦੇ ਇਹ ਇਹਨਾਂ ਨੇ ਬੇੜਾ ਕਰ ਕਰਤਾ ਪਾਉਂਦਾ ਜੇ ਹੁਣ ਵੀ ਇਹੋ ਜਿਹੇ ਲੋਕਾਂ ਉਹ ਲਾਗੋ ਦੀ ਦੀਵਾਨ ਤੇ ਲੰਘ ਕੇ ਗਏ
संत कीर्तन कर रहे थे ईश्वर सिंह जी कहते आप एक साथ कितना चक्के वगू डिगड़िया चक्का कर गया वो किसी गुरसिख ने नेड़े सुन लिया दवान दवान की यह हकीकत है संतान के जीवन पढ़ लो राले वाले ने जीवन सच है संतान दसिया जो दवान की समाप्ति हुई गुरसिख ने महाराज फलाना फलाना बंदा जरा ही इतना निंदा करते जा रहे कहते इतना सार नहीं रहा संत कहते भाई असि तो भरणगी रहे पर रब के गुण गा रहे गुरु के गुण गा रहे जिथे ये साधु अड़िंगते हैं ना जिन्हें अड़िंगते कहते हैं उत्थे तो भाग लग जाते हैं जंगल च मंगल बन जाता है पर यहोजे निंदकों के घर के कबूतर बोलते हैं यह सच है हकीकत है कि वह जो निंदक से उन्होंने जो निंदक से इत को इतने भी आना मेरे दे बच्चों भी बड़ा बिगाड़ता घर के वाकया ही कबूतर ही बोलते हैं बड़ा तगड़ा घर है उन्हें टिकाणा नहीं दसना तुम मतलब इतने बहुत ही ज्यादा पाज भुड़ जाता है पर हकीकत है सच्ची गल है ये निंदा का फल है उन्होंने दसा सफाई वचन कर दिता इदा ही अनेक जो लोग उन्होंने अजिहा हाल हों सो मारे कहते कि संत के दुखी का टिकाणा कोई नहीं है हाँ जे संत मेहर कर दे तो भला जरूर हो जाए यह संत की मौज है मौज में आ के निहाल कर दिता है किसी अपने वर्गा भी बना दिता है सो सतगुरु जी कृपा कर दो पदों के राही जो उपदेश आप श्रवण किया है ये ग्रहण करने वाला है वैसे निंदा किसी की भी नहीं करनी चाहिए निंदा भाई किसी की ना ही मन मोह करन मुख आए तो निंदकों दर के को परमेश्वर आवेगा सारा कुछ परमेश्वर की मार पै जाएगी रब की मार पै जाती है संतान निंदा सो इस करके जे वगैरी नहीं कर सकते तो निंदा भी ना करो इतों की एक गल दस में याद आ गई इतने शहर के चंगा सियाना पढ़िया लिखा बंदा सी मेरा कमेटी का मैंबर भी सी काफी देर की गल है आ बाबा जी का खड़ा ना बाबा जस्सा सिंह गल चलिया गुरसिखा दिया कहता मैं नहीं किसी सास मानता मैं नहीं संवादा किसी मानता उन्हें ना थड़े लत मारी पैर मारे जो मतलब मैं नहीं मानता पाता इन्हों अगले दिन की होया कुआरी चौंक के ट्रक के थले आ गए कुचड़े आई गया सब नाड़िया नुड़िया तिड़ के सब बार छकते थे लगे अगले दिन एक दिन ही बिच पिया दे ये हकीकत है यह निंदकों का हाल संत के दुखियों का हाल इस करके बचाव रखना चाहिए अपने आप किसी भी रब के प्यारे की निंदा करनी उस नाल वैर करना जो है उठा पै जाता है गुणा चुकना की क्षमा करनी कल प्रोग्राम है कल शाम के वे जो है जिमें कल बेनती की सत्त बजे भोग पाएगा सत्त बजे पूरी समाप्ति हो जाएगी थोड़ा जो कीर्तन कहते करना तो बाद लंगर भी है इस करके सारी संत ने शाम के वे शुरू उस वे सुरमी साहब का पाठ होगा सारी संत ने आना आ के नाले ना आके हाजिर हो अरदास हाजिर होवो नाले का लंगर भी छक के जाओ इस तो अगले दिन जरा है सवेर का प्रोग्राम तो इस तरह ही चलेगा शाम का प्रोग्राम जरा है कीर्तन का वह साढ़े पाँच बजे शुरू होया करेगा साढ़े पाँच तो लैके साढ़े छे बजे तक शाम का दवान लग जाया करेगा तो शाम के दवान जरा है रह रास्ता जो पाठ है वह सत्त बजे होया करेगा तो दिनों का बहुत फर्क पै गया
करके इस हिसाब के नाल जिहड़ा है वो अगला टाइम जिहड़ा है कल दे पुट तों बाद जिहड़ा है वो आप ने इस हिसाब दे नाल अर्दस कर रहा हां। तो लाजिकां दी कीमत वाहिगुरु जी का खालसा वाहिगुरु जी।